ਸ਼ਹਿਰ ਦੇ ਅਨਗੜ ਇਲਾਕੇ ਵਿੱਚ ਇੱਕ ਵਾਰ ਫਿਰ ਨਜਾਇਜ਼ ਤੌਰ ਤੇ ਘਰਾਂ ਵਿੱਚ ਚੱਲ ਰਹੀਆਂ ਪਟਾਕਾ ਫੈਕਟਰੀਆਂ ਵਿੱਚ ਵੱਡਾ ਧਮਾਕਾ ਹੋਇਆ ਹੈ। ਇਸ ਧਮਾਕੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜਦਕਿ 3 ਲੋਕ ਜਿਹੜੇ ਨੇ ਗੰਭੀਰ ਜ਼ਖਮੀ ਹੋ ਗਏ ਨੇ। ਇਹ ਧਮਾਕਾ ਅਨਗੜ ਚੌਂਕੀ ਦੇ ਬਿਲਕੁਲ ਨਜ਼ਦੀਕ ਹੋਇਆ ਹੈ। ਗੁਰੂ ਨਗਰੀ ਅੰਮ੍ਰਿਤਸਰ 'ਚ ਅੱਜ ਉਸ ਸਮੇਂ ਹਫੜਾ ਤਫੜੀ ਮੱਚ ਗਈ ਜਦੋਂ ਅਨਗੜ ਸਥਿਤ ਘਰ ਵਿੱਚ ਚੱਲ ਰਹੀ ਨਜਾਇਜ਼ ਪਟਾਕਾ ਫੈਕਟਰੀ ਵਿੱਚ ਵੱਡਾ ਧਮਾਕਾ ਹੋ ਗਿਆ। ਇਸ ਧਮਾਕੇ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ 3 ਲੋਕਾਂ ਦੇ ਗੰਭੀਰ ਜ਼ਖਮੀ ਹੋਣ ਦੀ ਖ਼ਬਰ ਹੈ। ਦੱਸ ਦਈਏ ਕਿ ਅਨਗੜ ਇਲਾਕੇ 'ਚ ਘਰ ਘਰ 'ਚ ਕਈ ਨਜਾਇਜ਼ ਪਟਾਕਾ ਫੈਕਟਰੀਆਂ ਚੱਲ ਰਹੀਆਂ ਨੇ, ਪਰ ਅੱਜ ਤੱਕ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਹੁਣ ਤੱਕ ਅਣਗਿਣਤ ਲੋਕ ਇਹਨਾਂ ਪਟਾਕਾ ਫੈਕਟਰੀਆਂ ਦੀ ਭੇਟ ਚੜ੍ਹ ਚੁੱਕੇ ਨੇ। ਫਿਲਹਾਲ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਾਂਚ ਤੋਂ ਬਾਅਦ ਨਜਾਇਜ਼ ਫੈਕਟਰੀਆਂ ਤੇ ਸਖ਼ਤ ਕਾਰਵਾਈ ਕੀਤੀ ਜਾਵੇਗੀ। ਰੋਟੀ ਬਣਾਉਣ ਦੀਆਂ ਸਿਲੰਡਰ ਬਾੜੀਆਂ ਨਹੀਂ ਆਣਾ ਪਿਆ ਹੈ, 400 ਫੜੋ ਵੀ ਰੋਟੀ ਬਣਾਉਣ ਦੀ ਮਾਂ ਪਿਛਲਾ ਵਧਿਆ ਪਿਆ ਹੈ, ਦਿਵਾਲੀ ਦਾ ਥੋੜਾ ਜਿਹਾ ਪਿਆ ਹੈ ਵਧਿਆ। ਨਹੀਂ ਸਰ, ਕੀ ਕਰਕੇ ਕੁਛ ਸਕਦੇ ਨਹੀਂ ਆ, ਚਾਰ ਜੀ ਤੇ ਹੰਡੀ ਕਹਿ ਪਿਆ। ਇਹ ਅਤਲਾਹ ਮਿਲੀ ਸੀ ਕਿ ਇੱਥੇ ਅੱਗ ਲੱਗੀ ਹੈ, ਮੌਕੇ ਤੇ ਆ ਕੇ ਆਪਾਂ ਦੇਖਿਆ ਤੇ ਜਸਵੀਰ ਸਿੰਘ ਬਾਬਾ ਹੈ, ਇਹਦੇ ਘਰ ਅੱਗ ਲੱਗੀ ਹੈ। ਇਹਦੇ ਨਾਲ ਇੱਕ ਮੁੰਡਾ ਕੰਮ ਕਰਦਾ ਸੀ ਵਿੱਕੀ ਸਾਨੂੰ ਸੁਖਪਾਲ ਸਿੰਘ, ਉਹਦੀ ਡੈਥ ਹੋ ਗਈ ਹੈ। ਅੱਗ ਦੇ ਕਾਰਨ ਹਾਲੇ ਪੱਕਾ ਪਤਾ ਨਹੀਂ ਲੱਗਿਆ, ਸਿਲੰਡਰ ਫਟਣ ਨਾਲ ਹੋ ਸਕਦਾ ਅੱਗ ਲੱਗੀ ਹੋਵੇ। ਫੈਕਟਰੀ ਫੁਕਟਰੀ ਤਾਂ ਕੋਈ ਨਹੀਂ ਦਿੱਤੇ, ਸਾਰਾ ਪਿਆ ਸਰ ਫੈਕਟਰੀ ਤੌਰ ਤੇ ਕਹਾਂਗੇ ਨਾ, ਉਹਦੇ ਬਾਰੇ ਆਪਾਂ ਜਾਂਚ ਕਰਕੇ ਪੂਰੀ ਤੁਹਾਨੂੰ ਦੱਸਾਂਗੇ ਕੀ ਹੈਗਾ ਕਿ ਅਸਤਬਾਜੀ ਸੀ ਜਾਂ ਕੀ ਸੀ ਜਾਂ ਕੰਨ ਵਗੈਰਾ ਕਿਆ ਸੀ। ਇਹਦੇ ਚੱਲ ਰਿਹਾ ਬੰਦੇ ਦੀ ਮੌਕੇ 'ਤੇ ਮੌਤ ਹੋ ਗਈ ਹੈ, ਵਿੱਕੀ ਸਾਨੂੰ ਸੁਖਪਾਲ ਦੀ ਮੌਤ ਹੋ ਗਈ ਹੈ, ਅਤੇ ਇੱਕ ਇਹਦੀ ਬਾਬੇ ਦੀ ਭਾਂਜੀ ਆਈ ਸੀ, ਉਹ ਗੰਭੀਰ ਹਾਲਤ 'ਚ ਤੁਹਾਨੂੰ ਹੋਸਪਿਟਲ ਫਸਟ ਏਡ ਕੀਤਾ। ਫਿਲਹਾਲ ਤਾਂ ਅਸਲੇ ਅੱਗੇ ਵੀ ਜਾਈਏ, ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਕੀਤੀ ਜਾਏਗੀ, ਤਫਤੀਸ਼ ਤੋਂ ਬਾਅਦ ਜਿੱਦਾਂ ਦੇ ਹੋਏਗੇ ਉੱਦਾਂ ਦੇ ਕਾਰਵਾਈ ਅਮਲ 'ਚ ਲੱਗੇ। ਦੋਸ਼ੀਆਂ ਦੇ ਖਿਲਾਫ਼ ਪਰਚਾ ਹੋਏਗਾ, ਪੱਕਾ ਹੋਏਗਾ ਨਾ ਜੋ ਵੀ ਜੋ ਕੋ ਕਾਰਵਾਈ ਅਮਲ 'ਚ ਲੈਂਦੇ। ਉੱਧਰ ਦੇਰੀ ਨਾਲ ਪਹੁੰਚੇ ਦਮਕਲ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੁਣ ਉਹਨਾਂ ਨੇ ਅੱਗ ਤੇ ਪੂਰੀ ਤਰ੍ਹਾਂ ਕਾਬੂ ਪਾ ਲਿਆ। ਫਿਲਹਾਲ ਇੱਕ ਵਾਰੀ ਫਿਰ ਅੰਮ੍ਰਿਤਸਰ ਪੁਲਿਸ ਤੇ ਪ੍ਰਸ਼ਾਸਨ ਦੀ ਨਲਾਇਕੀ ਜਿਹੜੀ ਹੈ ਉਹ ਸਾਹਮਣੇ ਆਈ ਹੈ। ਇਸ ਨਾਲ ਕਈ ਘਰਾਂ ਦੇ ਜਿਹੜੇ ਚਿਰਾਗ ਬੁੱਝ ਚੁੱਕੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਨਜਾਇਜ਼ ਤੌਰ ਤੇ ਚੱਲ ਰਹੀਆਂ ਇਹਨਾਂ ਫੈਕਟਰੀਆਂ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀ ਕੀ ਕਾਰਵਾਈ ਕਰਦੇ ਨੇ। ਕੈਮਰਾਮੈਨ ਅਮਨ ਮਾਹਲ ਦੇ ਨਾਲ ਵਿਕਰਮ ਗਿੱਲ, ਖਬਰ ਹਰਪਲ ਇੰਡੀਆ, ਅੰਮ੍ਰਿਤਸਰ। ਪੰਜਾਬ ਨਾਲ ਜੁੜੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਤੇ ਕਲਿੱਕ ਕਰੋ ਬੈਲ ਆਈਕੋਨ ਤੇ, ਤਾਂ ਜੋ ਤੁਹਾਨੂੰ ਹਰ ਖਬਰ ਮਿਲੇ ਸਭ ਤੋਂ ਪਹਿਲਾਂ। ਇਸ ਦੇ ਨਾਲ ਹੀ ਵਿਜਿਟ ਕਰੋ ਸਾਡੀ ਵੈਬਸਾਈਟ ਤੇ www.khabarharpalindia.com ਤੇ। ਇਸ ਦੇ ਨਾਲ ਹੀ ਤੁਸੀਂ ਸਾਡਾ ਫੇਸਬੁੱਕ ਪੇਜ ਵੀ ਲਾਈਕ ਕਰ ਸਕਦੇ ਹੋ, ਫੇਸਬੁੱਕ ਤੇ ਸਰਚ ਕਰੋ ਖਬਰ ਹਰਪਲ ਇੰਡੀਆ।